ਜਦੋਂ ਆਪਾਂ ਕਿਸੇ ਬੰਦੇ ਦੀ ਵੀਡੀਓ ਬਣਾਉਂਦੇ ਉਹਨੂੰ ਪੈਸੇ ਫੜਾਉਂਦੇ ਹੋਏ ਸਾਰੀ ਉਮਰ ਇੰਟਰਨੈਟ ਤੇ ਪਈ ਰਹਿਣੀ ਹਨਾ। ਉਹ ਚੀਜ਼ ਹੁਣ ਕੱਲ ਨੂੰ ਉਹਦਾ ਜਵਾਕ ਉੱਠ ਕੇ ਦੇਖੂਗਾ ਜਾਂ ਕਹੂਗਾ ਯਾਰ ਹਰੇਕ ਜਵਾਕ ਲਈ ਆਪਣਾ ਪਿਓ ਬਈ ਰਾਜਾ ਹੁੰਦਾ। ਆਪਾਂ ਉਹਨਾਂ ਨੂੰ ਐ ਫੀਲ ਨਹੀਂ ਕਰਾ ਸਕਦੇ ਹੈਗੇ ਵੀ ਅਸੀਂ ਤੁਹਾਨੂੰ ਕਰ ਰਹੇ ਹਾਂ ਤੁਹਾਡੇ ਲਈ ਕੁਝ ਵੀ। ਵੀਰੇ ਜੇ ਆਪਾਂ ਕਰ ਰਹੇ ਹਾਂ ਆਪਾਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਆਪਾਂ ਕਿਸੇ ਚੰਗੇ ਕੌਜ਼ ਲਈ ਕਰ ਰਹੇ ਹਾਂ ਹਨਾ। ਉਹਦੇ ਚ ਕੋਈ ਐ ਫੇਵਰ ਜਾਂ ਆਸਾਨ ਵਾਲੀ ਜਾਂ ਆਪਦੀ ਉਹਦੀ ਸਿੰਪਥੀ ਵਾਲੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਇਹੀ ਚਾਹੁੰਦਾ ਵੀ ਇੱਥੇ ਆ ਕੇ ਆਸਾਨ ਜੇ ਨਾ ਆਪਾਂ ਜਤਾਈਏ ਹਨਾ। ਮੇਰਾ ਵੀ ਘੱਟ ਆਏ ਜਿਵੇਂ ਮੈਨੂੰ ਇਦਾਂ ਨਹੀਂ ਸੀਗਾ ਵੀ ਯਾਰ ਮੈਂ ਬਾਲੇ ਵੀਰੇ ਆਪਾਂ ਗੱਲ ਹੋ ਜਾਂਦੀ ਸੀ ਵੀ ਯਾਰ ਐ ਨਾ ਹੋਵੇ ਇੰਨੇ ਲੋਕਾਂ ਨਾਲ ਆ ਕਿਤੇ ਯਾਰ ਲੋਕੀ ਤਾਂ ਪਹਿਲਾਂ ਹੀ ਦੁਖੀ ਹੋਏ ਫਿਰਦੇ ਆ, ਗਾਲਾਂ ਹੀ ਨਾ ਕੱਢਣ ਵੀ ਫੇਰ ਆ ਗਏ ਹਨਾ।